दुनिया के हर कोने विच बैठे सारे ही सत्कारयोग पंजाबियों नूं मैं तुहाडा अपना दोस्त ते होस्ट गुरजीत सिंह एक बार फिर तो रेडियो चन परदेसी दे वेड़े दे विच जियां आखदा जी प्यार भरी सत श्री अकाल आदाब ते नमस्कार आखदा हाजिर हां जी तुहाडा अपना प्रोग्राम लैके शो गुरजीत दा। हर रोज की तरह जी जिम्मे कि तुसी सारे ही जानते हो कि अज तारीख 8 जून सन 2021 सब तो पहला चलद अज के पिछोकड़ इतिहास के उत्ते मार एसी जी अज के पिछोकड़ इतिहास के उत्ते गलबात ते हुण करदे आं अपने अज के शो की गलबात ते अज साडे नाल जी साहित की गल होनी है ते साहित की गल करन वास्ते साडे नाल जुड़नगे जी हरदर्शन सोहल जी। कहिंदे ने हर एक इंसान अपनी जिंदगी दे विच है कुछ वखरा करदा है ते उस दे विच सोहल साहब ने भी कुछ अपनी जिंदगी दे विच बड़े वखरे वखरे काम किते ने पर उन्हां दे विचों अज जेकर गल करांगे जी असीं गल साहित्यकारी दी ते साहित बारे जेकर तुसी भी कोई अपनी विचार कोई रचना जां फिर कोई होर कविता सांझी करनी चाहुंदे हो जां फिर साहित बारे किसी भी तरह की इनफॉरमेशन या कोई गलबात सांझी करना चाहते हो तो जुड़ सकते हो जी हरदर्शन सोहल जी दे नाल इन्हां नंबरां दे राही यूनाइटेड स्टेट तो 815-676-0004 कैलिफोर्निया 559-512-1128 वैनकूवर 778-819-6383 ऑस्ट्रेलिया 039-013-4419 हांगकांग 817-001-36 यूनाइटेड किंगडम 32872145 यूके 330-998-1109 ते भारत का नंबर है जी 9888-909-139 इन नंबरां दे राही अज गल साहित दी होनी है जी ते तुसी गलबात करन वास्ते साडे नाल जुड़नगे जी हरदर्शन सोहल जी ते जद तक मैं हरदर्शन सोहल जी नूं तुहाडे रूबरू करदा तां तुसी सुनो एक गीत फिर करदे आं सोहल साहब दे नाल साहित दी गल। बिल्कुल जी कहिंदे मैं गुरमुखी दा बेटा मैनूं बोल देने अक्खर कहिंदे ने उस परमात्मा दी कृपा हुंदी है कुछ ऐसे इंसानां दे उत्ते जो जिंदगी दे विच कुछ अपना वक्री पहचान बना पांदे ने। हर एक इंसान किते ना किते अपनी वक्री पहचान बनाने दी कोशिश दे विच लग्या हुंदा है दौड़ दे विच लग्या हुंदा है ते कई तां इस दे विच पूरी जिंदगी बतीत कर देंदे ने ते पर कुछ ही ऐसे इंसान हुंदे ने जिन्हां दे उत्ते उस परमात्मा दी कृपा हुंदी है जो एक कला दे नाल नाल कई कलावां अपने अंदर ग्रहण कर जांदे ने जिवें कि गीतकारी साहित वनगी रचनावां चित्रकार टीचर ते कई सब तो वड्डी गल एक बहुत वधिया इंसान जेकर आपां सीधे लफ्ज़ां दे विच कहीए तां उस इंसान नूं असीं कहांगे कला संपूर्ण ते उहदे विचों एक नाम है जी हरदर्शन सोहल जी रेडियो चन परदेसी ते साडे नाल जुड़ चुके ने जी। हरदर्शन सोहल जी तुहाडा रेडियो चन परदेसी दे विच स्वागत है जी। गुरजीत सिंह जी ते सारे श्रोतां नूं मेरे प्यार भरी सत श्री अकाल जी। सोहल साहब कहिंदे ने जेकर सारे कामकार दी आपां साहित दी गल शुरू करिए तां उस तों पहलां तुसीं थोड़ा जिहा अपने पिछोकड़ जीवन बारे सारे श्रोतां नूं जानकारी दिओ जी। श्रोतों मैं दस दिया कि मैं एक चित्रकार एक अध्यापक ते नाल ही एक साहित्यकार हां ता मैं एक शेर नाल अपनी यह मुलाकात आप शुरू कर दे हां जेड़ी मेरी नवी किताब आई है उसका पहला शेर है पहले इश्क ने मुंदरा पाईया दूजा इश्क खुदाए दा तीजा इश्क मां जाया जिसने चौथा अम्मा जाए दा सब तो वड्डा इश्क की दसा लिखा नहीं लिखाए दा धन मालवा धन मां बोली
ਜਿੱਥੇ ਹੱਡੀਆਂ ਇਸ਼ਕ ਰਚਾਏਗਾ। ਤੋ ਸਰੋਤਿਓ, ਮੈਂ ਇੱਕ ਸਧਾਰਨ ਪਰਿਵਾਰ ਵਿੱਚ ਮੇਰਾ ਜਨਮ ਹੋਇਆ। ਮੁਕਤਸਰ ਦੀ ਧਰਤੀ ਤੇ ਮੈਂ ਮੇਰੀ ਮਾਤਾ ਸ਼੍ਰੀਮਤੀ ਗੁਰਚਰਨ ਕੌਰ ਤੇ ਪਿਤਾ ਸਰਦਾਰ ਸੁਰਜੀਤ ਸਿੰਘ ਜੀ ਦੇ ਘਰ, ਮੇਰੇ ਦਾਦਾ ਜੀ ਸਰਦਾਰ ਬਾਬੂ ਸਿੰਘ ਸੋਹਲ ਇਹਨਾਂ ਦੇ ਪਰਿਵਾਰ ਦੇ ਵਿੱਚ ਮੈਨੂੰ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਨਿੱਕੀਆਂ ਨਿੱਕੀਆਂ ਪੈੜਾਂ ਤੋਂ ਕੀਤੀ। ਮੇਰੇ ਘਰ ਦਾ ਮਾਹੌਲ, ਮੇਰੀ ਮਾਂ, ਮੇਰੇ ਪਿਤਾ ਜੀ, ਸਾਡੇ ਘਰ ਵਿੱਚ ਜ਼ਿਆਦਾ ਨਾ ਤਾਂ ਗਰੀਬੀ ਸੀ ਤੇ ਨਾ ਹੀ ਕੋਈ ਅਮੀਰੀ ਵਾਲਾ ਮਾਹੌਲ ਸੀ। ਇੱਕ ਸਧਾਰਨ ਪਰਿਵਾਰ ਹੋਣ ਦੇ ਨਾਤੇ ਮਿਹਨਤ ਕਸ਼ਾਂ ਦਾ ਪਰਿਵਾਰ ਸੀ, ਔਰ ਮਿਹਨਤ ਕਸ਼ਾਂ ਦੇ ਵਿੱਚੋਂ ਮੈਨੂੰ ਮਿਹਨਤ ਕਰਨ ਦੀ ਇੱਕ ਲਗਨ ਲੱਗੀ। ਔਰ ਮੈਂ ਆਪਣੀ ਗ੍ਰੈਜੂਏਸ਼ਨ ਸੀ ਜਿਹੜੀ ਪਹਿਲੀ ਤੋਂ ਲੈ ਕੇ ਦਸਵੀਂ ਤੱਕ, ਉਹ ਬਾਰਵੀਂ ਗ੍ਰੈਜੂਏਸ਼ਨ ਤੱਕ ਮੁਕਤਸਰ ਤੋਂ ਹੀ ਪੂਰੀ ਕੀਤੀ। ਇਸ ਦਰਮਿਆਨ ਮੈਂ ਥੋੜੀ ਦੇਰ, ਮੇਰੇ ਪਿਤਾ ਜੀ ਚੰਡੀਗੜ੍ਹ ਨੌਕਰੀ ਕਰਦੇ ਸੀ, ਬਠਿੰਡਾ ਨੌਕਰੀ ਕਰਦੇ ਸੀ, ਉੱਥੇ ਵੀ ਰਹੇ। ਉਸ ਤੋਂ ਬਾਅਦ ਮੈਂ ਅਸੀਂ ਪੱਕੇ ਤੌਰ ਤੇ ਬਠਿੰਡਾ ਆ ਕੇ ਸੈੱਟ ਹੋ ਗਏ। ਮੈਂ ਆਰਟ ਐਂਡ ਕਰਾਫਟ ਤੇ ਆਰਟ ਟੀਚਰ ਬਣਿਆ, ਔਰ ਚਿੱਤਰਕਾਰੀ ਮੇਰਾ ਮੁੱਢ ਕਦੀਮੀ ਤੇ ਮੇਰਾ ਇਸ਼ਟ ਹੈ। ਚਿੱਤਰਕਾਰੀ ਚ ਮੈਂ ਬਹੁਤ ਕੰਮ ਕੀਤਾ ਤੇ ਨਾਲ ਨਾਲ ਮੈਂ ਨਿਰੰਤਰ ਸਾਹਿਤਕਾਰੀ ਵੀ ਕਰਦਾ ਆ ਰਿਹਾ। ਉਹਦੇ ਵਿੱਚ ਮੈਂ ਕਵਿਤਾ, ਗਜ਼ਲ ਔਰ ਪ੍ਰੋਜ਼ ਦੇ ਵਿੱਚ ਖਾਸ ਕਰਕੇ ਮੈਂ ਕਿੱਸਾਕਾਰੀ ਕੀਤੀ ਹੈ ਤੇ ਹੋਰ ਵੀ ਰਚਨਾਵਾਂ ਮੈਂ ਲਿਖੀਆਂ ਨੇ। ਮੇਰਾ ਪਰਿਵਾਰ, ਮੇਰੇ ਬੱਚੇ, ਮੇਰੀ ਪਤਨੀ, ਮੇਰੀ ਮਾਤਾ ਜੀ ਨਾਲ ਅੱਜ ਕੱਲ ਮੈਂ ਬਠਿੰਡਾ ਵਿਖੇ ਹੀ ਰਹਿ ਰਿਹਾ ਹਾਂ। ਬਿਲਕੁਲ ਜੀ, ਕਹਿੰਦੇ ਨੇ ਹੈ ਕਲਾ ਸੰਪੂਰਨ ਇਨਸਾਨ ਜਦੋਂ ਸਾਰੇ ਸਰੋਤਿਆਂ ਦੇ ਨਾਲ ਜੁੜਦਾ ਤਾਂ ਉਸ ਦੀ ਜਿਹੜੀ ਗੱਲਬਾਤ ਜਾਂ ਉਹਦੀ ਦਾਸਤਾਨ ਬਹੁਤ ਲੰਬੀ ਹੁੰਦੀ ਹੈ ਤੇ ਵੱਖਰੀ ਹੁੰਦੀ ਹੈ। ਤੇ ਜਦੋਂ ਸਾਹਿਤਕ ਸਫ਼ਰ ਦੀ ਸ਼ੁਰੂਆਤ ਫਿਰ ਕਿੱਦਾਂ ਹੋਈ ਜੀ? ਸਾਹਿਤਕ ਸ਼ੁਰੂਆਤ ਜਦੋਂ ਮੈਂ ਆਪਣੀ ਟੀਚਰ ਟ੍ਰੇਨਿੰਗ ਕਰਦਾ ਸੀ ਅੰਮ੍ਰਿਤਸਰ ਵਿਖੇ, ਤਾਂ ਮੇਰਾ ਇੱਕ ਦੋਸਤ ਸੁਖਵੰਤ ਸੀ, ਉਸ ਤੋਂ ਮੈਨੂੰ ਗਜ਼ਲ ਲਿਖਣ ਦੀ ਲਗਨ ਲੱਗੀ। ਪਰ ਬਚਪਨ ਵਿੱਚ ਮੈਂ ਕੰਪੀਟੀਸ਼ਨਾਂ ਦੇ ਵਿੱਚ, ਮੁਕਾਬਲਿਆਂ ਦੇ ਵਿੱਚ ਕਵਿਤਾ ਬੋਲਦਾ ਸੀ, ਭਾਸ਼ਣ ਮੁਕਾਬਲੇ ਦੇ ਵਿੱਚ ਭਾਗ ਲੈਂਦਾ ਸੀ, ਔਰ ਮੈਂ ਬਹੁਤ ਸਾਰੀਆਂ ਮੱਲਾਂ ਮਾਰੀਆਂ। ਮੈਨੂੰ ਲੱਗਦਾ ਸੀ ਕਿ ਮੈਂ ਵੀ ਕਵਿਤਾ ਲਿਖ ਸਕਦਾ ਹਾਂ। ਮੈਂ ਬੋੜਾ ਥੱਲੇ ਬਜ਼ੁਰਗਾਂ ਨੂੰ ਕਿੱਸੇ ਪੜ੍ਹਦੇ ਸੁਣਿਆ, ਕਹਾਣੀਆਂ ਪੜ੍ਹਦੇ ਸੁਣਿਆ। ਗੁਰਦੁਆਰਾ ਸਾਡੇ ਮੁਕਤਸਰ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਕਥਾ ਸਾਰੇ ਸ਼ਹਿਰ ਵਿੱਚ ਸੁਣਦੀ ਸੀ, ਤਾਂ ਉਸ ਵੀ ਮੈਨੂੰ ਬਹੁਤ ਸਾਰੀ ਲਗਨ ਲੱਗੀ। ਤਾਂ ਇਸ ਤਰ੍ਹਾਂ ਮੈਨੂੰ ਆਪਣੀ ਸਾਹਿਤਕਾਰੀ ਦੀ ਲਗਨ ਲੱਗੀ, ਔਰ ਮੈਂ ਬਚਪਨ ਤੋਂ ਹੀ ਜਿਵੇਂ ਕਾਲਜ ਮੈਗਜ਼ੀਨ ਦੇ ਵਿੱਚ ਵੀ ਲਿਖਿਆ ਜਾਂ ਹੋਰ ਅਖਬਾਰਾਂ ਰਸਾਲਿਆਂ ਦੇ ਵਿੱਚ ਵੀ ਲਿਖਦਾ ਰਿਹਾ, ਔਰ ਲਿਖ ਲਿਖ ਰੱਖਦਾ ਵੀ ਰਿਹਾ। ਪਰ ਮੈਨੂੰ ਜਿਹੜੇ ਪੱਕੀ ਜਦੋਂ ਮੈਂ ਵਿਧੀਵਤ ਲਿਖਣ ਲੱਗਿਆ ਤਾਂ ਉਹ ਮੈਂ ਆਪਣੇ ਕਾਲਜ ਟਾਈਮ ਦੇ ਵਿੱਚ ਲਿਖਣ ਲੱਗਿਆ। ਤਾਂ ਇਸ ਦੇ ਵਿੱਚ ਮੈਂ ਬਹੁਤ ਸਾਰਾ ਕੰਮ ਕੀਤਾ। ਮੇਰੀ ਇੱਕ ਕਿਤਾਬ ਆ ਚੁੱਕੀ ਹੈ, ਅੰਬਰ ਦਾ ਤਾਰਾ, ਤੇ ਮੈਂ ਦੂਸਰੀ ਕਿਤਾਬ ਸਾਹਿਬਾਂ ਕਿੱਸਾਕਾਰ ਹੈ, ਅੰਬਰ ਦਾ ਤਾਰਾ ਤੇ ਮੈਂ ਜਿਹੜਾ ਹੈ ਗਜ਼ਲ ਸੰਗ੍ਰਹਿ ਹੈ, ਤੇ ਮੇਰੀ ਇੱਕ ਨਵੀਂ ਜਿਹੜੀ ਮੇਰੀ ਪ੍ਰੋਜ਼ ਦੀ ਕਿਤਾਬ ਆਈ ਹੈ, ਵਾਰਤਕ ਦੀ ਕਿਤਾਬ ਆਈ ਹੈ, ਉਹ ਹੈ ਮੇਰਾ ਮਾਖੋ ਮਿੱਠਾ ਮਾਲਵਾ। ਮੇਰਾ ਮਾਖੋ ਮਿੱਠਾ ਮਾਲਵਾ ਹੈ ਜਿਹੜੀ, ਇਹ ਸੰਪੂਰਨ ਤੌਰ ਤੇ ਪੰਜਾਬੀ ਸੱਭਿਆਚਾਰ ਨੂੰ ਸਮਰਪਿਤ ਹੈ। ਇਹ ਮੇਰੀ ਕਿਤਾਬ ਅੱਜ ਕੱਲ ਬੜੀ ਚਰਚਾ ਦੇ ਵਿੱਚ ਹੈ। ਇਹ ਮੈਂ ਪਿੱਛੇ ਮਾਰਚ ਦੇ ਵਿੱਚ ਇਹਨੂੰ ਰਿਲੀਜ਼ ਕੀਤਾ ਸੀ, ਔਰ ਇਹ ਜਿਹੜੀ 552 ਪੇਜ ਦੀ ਕਿਤਾਬ ਹੈ ਜਿਹਦੇ ਵਿੱਚ ਮੈਂ ਮਾਲਵੇ ਦੇ ਇੱਕ ਸਰੋਤਾ ਵੀ ਆਪਣੇ ਨਾਲ ਜੁੜ ਰਹੇ ਨੇ, ਉਹਨਾਂ ਨੂੰ ਵੀ ਆਪਾਂ ਜੋੜ ਲਈਏ ਜੀ। ਸਤਿ ਸ੍ਰੀ ਅਕਾਲ ਜੀ, ਰੇਡੀਓ ਚੰਨ ਪ੍ਰਦੇਸ਼ੀ ਵਿੱਚ ਤੁਹਾਡਾ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਰੇਡੀਓ ਚੰਨ ਪ੍ਰਦੇਸ਼ੀ ਦੇ ਸਵਾਗਤ ਹੈ ਜੀ। ਤੁਸੀਂ ਕੌਣ ਬੋਲਦੇ ਹੋ ਤੇ ਕਿੱਥੋਂ ਬੋਲਦੇ ਹੋ ਜੀ? ਮੈਨੂੰ ਲੱਗਦਾ ਜੀ ਉਹਨਾਂ ਦੀ ਲਾਈਨ ਕੱਟ ਗਈ ਜੀ। ਹਾਂਜੀ ਸੋਹਲ ਸਾਹਿਬ ਜੀ, ਤਾਂ ਇਹ ਜਿਹੜੀ ਮੈਂ ਗੱਲ ਕਰ ਰਿਹਾ ਸੀ, ਮੈਂ ਤੇ ਮੇਰੀ ਮਾਂ ਬਚਪਨ ਤੋਂ ਹੀ, ਮੈਂ ਮੇਰੀ ਮਾਂ ਦੀਆਂ ਗੱਲਾਂ ਬਹੁਤ ਸੁਣੀਆਂ ਹਨ, ਮੇਰੇ ਪਿਤਾ ਜੀ ਦੀਆਂ ਗੱਲਾਂ ਬਹੁਤ ਸੁਣੀਆਂ, ਦਾਦੀਆਂ ਨਾਨੀਆਂ ਤੋਂ ਕਹਾਣੀਆਂ ਬਹੁਤ ਸੁਣੀਆਂ ਹਨ। ਮੈਂ ਭਾਵੇਂ ਪਿੰਡੂ ਪਿਛੋਕੜ ਵਿੱਚ ਨਹੀਂ ਰਿਹਾ,
पर मेनू बहुत विरासत दी बहुत ज्यादा समझ है, बचपन तो लैके लोरिया तो लैके और जवानी खेडा बचपन दिया खेडा और रीति रिवाज मेले तिथ त्योहार बातां बुझारतां कहानियां ए मैं इस किताब दे विच परोईयां हन। इस किताब दे विच ही तुसी देखोगे कि विआह शादियां रोपना मंगणे बहुत सारा चिठणियां गीत लंबी हेक दे गीत इस किताब दे विच इक मैनू जदों लोकां दे फोन हुंदे ने श्रोतियां दे पाठकां दे फोन आउंदे ने तां कहिंदे ने जी इह इक पंजाब दा इक एनसाइक्लोपीडिया है जिहड़ा तुसी लिखिआ है और मैनू इस ते बहुत माण है कि मैं मेरे हथों एडा पंजाबी मां बोली दी झोली विच मैं किताब लिख पाया ये किताब कर पाया। इस दे नाल मैं ये चाहवांगा ਸੋ ਸਾਹਿਬ ਇੱਕ ਸਰੋਤਾ ਜੁੜਦੇ ਨੇ ਜੀ ਆਪਾਂ ਉਹਨਾਂ ਨੂੰ ਵੀ ਨਾਲ ਨਾਲ ਜੋੜ ਦਈਏ ਜੀ ਉਹਨਾਂ ਦੀ ਵੀ ਗੱਲਬਾਤ। ਸਤਿ ਸ੍ਰੀ ਅਕਾਲ ਜੀ ਤੁਹਾਡਾ ਰੇਡੀਓ ਚੰਨ ਪ੍ਰਦੇਸ਼ੀ ਦੇ ਸਵਾਗਤ ਹੈ ਜੀ ਕੌਣ ਬੋਲਦੇ ਹੋ ਤੇ ਕਿੱਥੋਂ ਬੋਲਦੇ ਹੋ ਜੀ? ਜੀ ਮੈਂ ਗੌਰਵ ਸ਼ਰਮਾ ਬੋਲ ਰਿਹਾ ਚੰਡੀਗੜ੍ਹ ਤੋਂ ਔਰ ਸਤਿ ਸ੍ਰੀ ਅਕਾਲ ਗੁਰਜੀਤ ਜੀ ਔਰ ਮੈਂ ਹਿੰਦੀ ਮੈਂ ਬੋਲਣਾ ਚਾਹੂੰਗਾ ਮੈਂ ਬੋਲ ਸਕਦਾ ਹਿੰਦੀ ਮੈਂ? ਹਾਂਜੀ ਹਾਂਜੀ ਬੋਲੀਏ ਜੀ ਸੋਹਲ ਸਾਹਿਬ ਵੀ ਹਮਾਰੇ ਸਾਥ ਹੈ। ਹਾਂਜੀ ਹਾਂਜੀ ਸਾਹਿਬ ਸੇ ਮੁਝੇ यही पूछना था कि उनका स्टार्ट कैसे हुआ पोएट्री लिखने के लिए, ऐसी किस वजह से वो प्रभावित हुए कि उन्होंने पोएट्री लिखनी शुरू की? हाँ जी गौरव जी सत श्री अकाल। मैं थोड़ा सवाल सुन लिया कि पोएट्री की शुरुआत किवें हुई। जदों असी कॉलेज की स्टडी बंद खत्म हुई तो टीचर ट्रेनिंग वास्ते गए उस समय एक किताब कल्चर सी एक बुक कल्चर सी जो असि सारे लोग यही सन 80 दी गल है जो सारे लोग पढ़न दा एक प्रवृत्ति हुंदी सी बहुत सारे नावल पढ़े। दोबारा बताइए आपने क्या बोला? पढ़न दी एक रुचि हुंदी सी सब दे विच। अजकल बुक कल्चर नहीं रहा मीडिया कल्चर हो गया। उस समय बुक कल्चर होया करदा सी। मैं प्रोफेसर मोहन सिंह दियां अमृता प्रीतम दियां शिव कुमार बटालवी नूं बहुत पढ़िया ते मेनू लगदा सी कि मेरे अंदर किते इक गल सी कि मैं भी लिख सकदा तां उत्थों फिर मैनू लिखण दी दा रुझान पिया और मैं लिखना शुरू कीता। मैनू मेरी इच्छा हुंदी सी कि मैं प्रोफेसर मोहन सिंह वर्गा लिखा। अरे वाह नाइस। आपका मतलब जो आप पोएट्री लिखते हैं उसका सब्जेक्ट क्या होता है कि किस तरीके से लोगों को प्रभावित करती है? कि रोमांटिकली होता है या समथिंग मोटिवेशनल से लोग प्रभावित हो जो हमारी दुनिया में आजकल चल रहा है काफी चीजें मॉरल वैल्यूज? गौरव जी हाँ मैं सामाजिक विषयों पर रोमांटिक भी लिखता हूँ हर विषय पे लिखता हूँ। जैसे समाज में जो चल रहा है उस पर लिखना हमें पड़ता है क्योंकि जो समाज को हम जो साहित्य है वो समाज के लिए शीशा होता है। मैंने एक इन दिनों एक कविता लिखी है मैं आपको सुना रहा हूँ। ये हाँ, जो किसान का वो चल रहा है आंदोलन हाँ, चल रहा है उस पे मैंने लिखी है सुनिए। हाँ गुरजीत जी मैं कविता हाँ, कह रहा हूँ। हाँ जी जरूर जी। तुरंगे दहक दे अंगियारियां ते कह के आए हाँ असी किसान करके हल सलीबा लेके आए हाँ वो जालम हाकमां की मौत तो सानू डराउंदा है खुदकशियां करजियां भी मार सिर ते सह के आए हां नहीं हुण तेरी मन की बात ते इतबार नहीं सानू असी मक्कार हाकम नू वी एह कह के आए हां एह डंडे बुशारां गोलियां साडे लई खेडां ने असी तां मार गड़ियां चखड़ां दी सह के आए हां समुंदर होण दा जे भरम ते अहंकार है उसनू असी कतरे सही पर अंबरां नाल कह के आए हां असी हुण तीर पत्थे तर्कशां शमशीर हो गए हां जदों सी रुख तां संग अमन दे वी बह के आए हां बड़ा सी मां दातां नूं उन्हां दियां कालखां उत्ते असी बांके संधूरी लाल किरणां लै के आए हां असी नलुए दे वारस हां असी गोबिंद दे जाए असी सरहंद कतरी कालियां रातां सह के आए हां दुल्हन जित दी मलका आखरी शहर है जी दुल्हन जित दी मलका आजादी लेके परतांगे
ਧਰਤੀ ਮਾਂ ਤੇ ਜਨਨੀ ਮਾਂ ਨੂੰ ਇਹ ਕਹਿ ਕੇ ਆਏ ਹਾਂ ਦੁਲਹਨ ਜਿੱਤ ਦੀ ਮਲਕਾ ਆਜ਼ਾਦੀ ਲੈ ਕੇ ਪਰਤਾਂਗੇ ਧਰਤੀ ਮਾਂ ਤੇ ਜਨਨੀ ਮਾਂ ਨੂੰ ਇਹ ਕਹਿ ਕੇ ਆਏ ਹਾਂ ਸੋ ਦੋਸਤੋ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਇੱਕ ਸਵਾਲ ਔਰ ਥਾ ਮੇਰੇ ਪਾਸ ਜੀ ਜੀ ਜਲਦੀ ਸੇ ਕਿਉਂਕਿ ਲਾਈਨ ਮੇ ਕਿਉਂ ਕਾਲਸ ਹੈ ਹਾਂਜੀ ਆਪ ਇਹ ਬਤਾਈਏਗਾ ਕਿ ਜੋ ਅੱਜ ਕੱਲ ਦਾ ਮਾਡਰਨ ਕਲਚਰ ਹੋ ਰੱਖਾ ਹੈ ਉਸਮੇ ਚੇਤਨ ਭਗਤ ਬਹੁਤ ਜ਼ਿਆਦਾ ਫੇਮਸ ਹੈ ਉਨਕੀ ਜੋ ਪੋਇਟਰੀ ਸੀ ਉਨਕੀ ਜੋ ਕਿਤਾਬੇ ਹੈ ਉਸਪੇ ਬਾਲੀਵੁੱਡ ਮੇ ਪਿਕਚਰ ਵੀ ਬਨੀ ਹੈ ਤਾਂ ਉਸਕੇ ਬਾਰੇ ਮੇ ਕਿਆ ਕਹਿਣਾ ਚਾਹੇਂਗੇ ਜੈਸੇ ਆਪਨੇ ਵੀ ਬੋਲਾ ਬਹੁਤ ਗਹਿਰਾਈ ਨਜ਼ਰ ਆਈ ਉਸਮੇ ਐਗਜੈਕਟਲੀ ਬਹੁਤ ਅੱਛੇ ਸੇ ਜੋ ਕਿਸਾਨੋ ਕੀ ਫੀਲਿੰਗਸ ਹੈ ਵੋ ਆਪਨੇ ਬੜੇ ਅੱਛੇ ਸੇ ਉਸਮੇ ਸਾਹਮਣੇ ਲਿਖਿਆ ਹੈ ਲੋਗੋ ਕੇ ਸਾਹਮਣੇ ਜੋ ਅਭੀ ਆਪ ਇੰਪ੍ਰੈਸਡ ਵਿਦ ਦਿਸ ਔਰ ਅਚੇਤਨ ਭਗਤ ਜੋ ਹੈ ਆਪ ਮੇ ਵੀ ਜਾਣਤੇ ਹੋਂਗੇ ਉਨਕੋ तो उसके बारे में क्या कहना चाहेंगे वो लिखते आते हैं मॉडर्न स्टोरी के ऊपर लाइक मॉडर्न तरीके से ऐसा है कि जैसे जैसे नई जनरेशन आ रही है तो साहित्य को भी नया रूप लेना पड़ता है और नई मांग भी होती है और जो आजकल जो वो केतन जी पोएट्री कर रहे हैं बहुत अच्छी लगती है सबको अच्छी लगती है वो तो मुझे भी अच्छी लगती है तो ऐसा ही नौजवान जो आज के नौजवान है ना जो हमारी पीढ़ी है आज से 30 साल पहले की या 20 साल पहले की नई पीढ़ी में वो जो लिखने की या साहित्य रचना की वो जो कम हो रही है रुचि कम हो रही है बस हाँ। वो जो ये फेसबुक पे या इंटरनेट पे पोस्ट डाल ली और चार लफ्ज लिख लिए उसके बाद खत्म जी उनको उनको हाथ से लिखने की वो दिक्कत आ रही है वो हाथ से लिख नहीं पा रहे तो मैं सभी को ये कहना चाहता हूँ कि हाँ जी हाँ जी गुरु जी जी गौरव जी बहुत बहुत धन्यवाद जी हाँ जी थैंक यू जी बहुत अच्छा लगा आपसे बात करके आप बहुत अच्छे काम करें प्लीज मोटिवेशनल ही पोएम लिखी की जो आपको पढ़ के थैंक यू जी हाँ जी गुरु जी जी गौरव जी लाइन हेलो हाँ जी हाँ जी हाँ जी अच्छा जी सोल साहब ते एक मैं सारे श्रोतियां नु बेनती करदा जी कि एक कॉल आ रही सीगी जी प्लस वन ते कॉल सीगी जी ते लास्ट दे विच 1983 जेकर श्रोते आवाज सुनदे हों तां कॉल कर सकदे ने जी लाइनां खुलियां ने क्योंकि लाइन गलबात चल रही सी इस करके उस नु डिस्कनेक्ट नहीं कर सके सीगे जी ਸੋਹਲ ਸਾਹਿਬ ਜਿਹੜੀ ਤੁਸੀਂ ਗੱਲ ਕੀਤੀ ਹੈ ਜੀ ਤੁਹਾਡੀ ਕਿਤਾਬ ਦੀ ਮੇਰਾ ਮਾਥਿਓ ਮਿੱਠਾ ਮਾਲਵਾ ਕਹਿੰਦੇ ਨੇ ਮਾਲਵਾ ਹਰ ਪਾਸੇ ਹੀ ਮਿੱਠਾ ਹੁੰਦਾ ਤੇ ਥੋੜਾ ਜਿਹਾ ਕਿਤੇ ਨਾ ਕਿਤੇ ਕੜੱਤਣ ਵੀ ਹੁੰਦੀ ਹੈ ਤੇ ਜੇਕਰ ਇਹ ਜਿਹੜੀ ਫੇਸਬੁੱਕ ਹਾਂਜੀ ਮੈਂ ਦੱਸਦਾ ਜੀ ਫੇਸਬੁੱਕ ਸੋਸ਼ਲ ਮੀਡੀਆ ਦੇ ਉੱਤੇ ਇਸ ਕਿਤਾਬ ਦੇ ਚਰਚੇ ਹਰ ਪਾਸੇ ਨੇ ਤੁਸੀਂ ਇਸ ਕਿਤਾਬ ਦੇ ਬਾਰੇ ਥੋੜੀ ਜਿਹੀ ਸਾਰੇ ਸਰੋਤਿਆਂ ਨੂੰ ਜਾਣਕਾਰੀ ਦਿਓ ਕਿਉਂਕਿ ਇਹਦਾ ਜਿਹੜਾ ਟਾਈਟਲ ਹੈ ਉਹਦੇ ਵਿੱਚ ਹੀ ਪਿਆਰ ਬਹੁਤ ਜ਼ਿਆਦਾ ਭਰਿਆ ਹੋਇਆ ਜੀ ਸਰੋਤਿਓ ਮਾਥਿਓ ਮਿੱਠਾ ਮਾਲਵਾ ਮਾਲਵਾ ਜਿਹੜੀ ਸਤਲੁਜ ਤੋਂ ਜੀ ਆਪਾਂ ਜੀ ਸਤਿ ਸ੍ਰੀ ਅਕਾਲ ਜੀ ਤੁਹਾਡਾ ਰੇਡੀਓ ਚੰਨ ਪਰਦੇਸੀ ਦੇ ਵਿੱਚ ਸਵਾਗਤ ਹੈ ਜੀ ਹਾਂਜੀ ਭਾਈ ਸਾਹਿਬ ਜੀ ਆਪ ਜੀ ਨੂੰ ਤੇ ਲੇਖਕ ਸਾਹਿਬ ਨੇ ਵੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ ਮੇਰਾ ਇੱਕ ਕੁਐਸਚਨ ਹੈ ਜਿਸ ਤਰ੍ਹਾਂ ਕਿ ਮੈਂ ਨਾ ਮਾਲਵੇ ਦੇ ਲੇਖਕ ਦੀ ਬੁੱਕ ਪੜ੍ਹੀ ਸੀ ਉਸਦਾ ਟਾਈਟਲ ਸੀ ਵਿਰਸੇ ਦੀਆਂ ਛੱਲਾਂ ਉਹਨੇ ਆਹਨਾ ਸਾਰੀ ਜਾਣੀ ਕਹਿੰਦਾ ਸਵਾਦ ਹਿੰਦੀ ਪੋਠੋਵਾਰੀ ਮਲਵਈ ਮਾਝਾ ਮਾਲਵਾ ਦਾਤਾ ਉਹਨੇ ਸਾਰਾ ਉਹਨਾਂ ਦਾ ਜ਼ਿਕਰ ਕੀਤਾ ਇਹਨਾਂ ਨੇ ਸ਼ੁਰੂ ਵਿੱਚ ਕਿਹਾ ਸੀ ਮਾਲਵੇ ਦਾ ਅਫਸੋਸ ਜਿੱਥੇ ਇਨਸਾਨ ਦਾ ਬਰਥ ਪਲੇਸ ਹੁੰਦਾ ਉਹਦੇ ਨਾਲ ਤੰਦਾ ਜੁੜੀ ਜਾਂਦੀ ਹੈ ਇਹਨਾਂ ਨੇ ਸਿਰਫ ਮਾਲਵੇ ਨੂੰ ਟੱਚ ਕੀਤਾ ਬੁੱਕ ਵਿੱਚ ਤੇ ਸਾਰੀ ਬੈਲਟ ਨੂੰ ਕਵਰ ਕੀਤਾ ਤੁਸੀਂ ਆਪਣਾ ਨਾਮ ਵੀ ਦੱਸ ਦਿਓ ਜੀ ਤੇ ਇਹ ਵੀ ਦੱਸ ਦਿਓ ਕਿੱਥੋਂ ਬੋਲਦੇ ਹੋ ਜੀ ਹਾਂਜੀ ਨਿਊਯਾਰਕ ਤੋਂ ਬੋਲਦਾ ਗੁਰਨਾਮ ਮੇਰਾ ਨਾਮ ਹੈ ਗੁਰਨਾਮ ਸਿੰਘ ਜੀ ਸਤਿ ਸ੍ਰੀ ਅਕਾਲ ਹਾਂਜੀ ਗੁਰਨਾਮ ਸਿੰਘ ਜੀ ਸਤਿ ਸ੍ਰੀ ਅਕਾਲ ਇਹ ਮੈਂ ਮਾਲਵੇ ਚ ਮਾਲਵੇ ਦਾ ਤੇ ਪੰਜਾਬ ਦਾ ਤੇ ਪੋਠੋਹਾਰ ਦਾ ਤਾਂ ਕਲਚਰ ਅਲੱਗ ਹੈ ਮਾਲਵਾ ਮਾਝਾ ਦੁਆਬਾ ਇਹ ਜਿਹੜਾ ਕਲਚਰ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਗਾ ਉਹੀ ਸਿੱਠਣੀਆਂ ਉਹੀ ਦੋਹੇ ਉਹੀ ਗੀਤ ਉਹੀ ਵੈਣ ਉਹੀ ਸਿਆਪੇ
ਉਹੀ ਲੋਰੀਆਂ ਉਹੀ ਲੰਬੀ ਹੇਕ ਦੇ ਗੀਤ ਉਹੀ ਤੀਆਂ ਉਹੀ ਤ੍ਰਿੰਜਣਾ ਉਹੀ ਗਿੱਧੇ ਉਹੀ ਮੇਲੇ ਤਾਂ ਇਹਦੇ ਵਿੱਚ ਮੈਂ ਸਿਰਫ ਇੱਕ ਮਾਲਵਾ ਪਾ ਕੇ ਕਿਉਂਕਿ ਮੈਂ ਮਾਲਵੇ ਦੇ ਵਿੱਚ ਜ਼ਿਆਦਾ ਵਿਚਰਿਆ ਇਸ ਕਰਕੇ ਮੈਂ ਇਹਨੂੰ ਥੋੜਾ ਜਿਹਾ ਇਤਰਾਜ ਨਹੀਂ ਕਰਨਾ ਮੈਂ ਮੇਲਾ ਪਿੰਡ ਛਪਾਰ ਦਾ ਦੇਖਿਆ ਉਹ ਸਾਡੇ ਦੁਆਬੇ ਦੇ ਵਿੱਚ ਨਹੀਂ ਦੇਖਣ ਨੂੰ ਮਿਲਦੀਆਂ ਬੋਲੀਆਂ ਉਦਾਂ ਦੀਆਂ ਜਿੱਦਾਂ ਦਾ ਬਣਦੇ ਆ ਕਿਉਂਕਿ ਮੇਰੀ ਜਨਮ ਹੈਗਾ ਦੁਆਬੇ ਚ ਇਹਨਾਂ ਨੇ ਗ੍ਰੈਜੂਏਸ਼ਨ ਕੀਤੀ ਗੌਰਮੈਂਟ ਕਾਲਜ ਤੋਂ ਤੇ ਮੇਰੇ ਜਿੰਨੇ ਵੀ ਯਾਰ ਦੋਸਤ ਨੇ ਉਹ ਸਾਰੇ ਮਾਲਵੇ ਦੇ ਸੀ ਮੈਂ ਬੜਾ ਵਿਸਰਿਆ ਉਹ ਸਾਨੂੰ ਨੀ ਇੱਥੇ ਰੰਗ ਮਿਲਦਾ ਜਿੰਨਾ ਮਾਲਵੇ ਚ ਵਧੀਆ ਮਿਲਦਾ ਇਸ ਤਰ੍ਹਾਂ ਦਾ ਨਹੀਂ ਜੀ ਜਿਹੜਾ ਮਾਲਵਾ ਮਾਝਾ ਦੁਆਬਾ ਜਦੋਂ ਮੇਲਿਆਂ ਚ ਇਕੱਠੇ ਹੁੰਦੇ ਆ ਨਾ ਜੀ ਜਿਹੜੇ ਬੋਲੀਕਾਰ ਇਕੱਠੇ ਹੁੰਦੇ ਆ ਉਦੋਂ ਜਿਹੜੇ ਰੰਗ ਬਾਜਦੇ ਚਾਹੇ ਉਹ ਮਾਲਵੇ ਦੇ ਬੋਲੀਕਾਰ ਹੋਣ ਉਹ ਛਪਾਰ ਦੇ ਮੇਲੇ ਤੇ ਜਾਂਦੇ ਆ ਰੋਸ਼ਨੀ ਤੇ ਜਾਂਦੇ ਆ ਜਗਰਾਵਾਂ ਦੇ ਮੇਲੇ ਤੇ ਜਾਂਦੇ ਆ ਉਹ ਉਧਰ ਅੰਮ੍ਰਿਤਸਰ ਦੇ ਮੇਲੇ ਤੇ ਜਾਂਦੇ ਆ ਤਾਂ ਜੇ ਉਧਰਲੇ ਬੋਲੀਕਾਰ ਆ ਜਿਵੇਂ ਉਹ ਇੱਧਰ ਵੀ ਆਉਂਦੇ ਆ ਜਿਵੇਂ ਆਪਣੇ ਮਾਘੀ ਦੇ ਮੇਲੇ ਤੇ ਆਉਂਦੇ ਆ ਜਾਂ ਵਿਸਾਖੀ ਦੇ ਮੇਲੇ ਤੇ ਆਉਂਦੇ ਆ ਤਾਂ ਉਦੋਂ ਸਾਰੇ ਜਿਹੜੇ ਪੰਜਾਬ ਇੱਕ ਹੁੰਦਾ ਤੇ ਰਲ ਕੇ ਭੰਗੜਾ ਪਾਉਂਦਾ ਗਿੱਧਾ ਪਾਉਂਦਾ ਤੇ ਸਾਰਾ ਪੰਜਾਬ ਇੱਕ ਹੈ ਜਿਹੜਾ ਇਹ ਮੇਰੀ ਕਿਤਾਬ ਹੈ ਇਹਦੇ ਵਿੱਚ ਵੀ ਪੂਰਾ ਪੰਜਾਬ ਦਾ ਹੀ ਕਲਚਰ ਹੈ ਹਾਂਜੀ ਸੋਰੀ ਟੂ ਇੰਟਰਪਟ ਅਸੀਂ ਕਿਸ ਤਰ੍ਹਾਂ ਇਹਨੂੰ ਚੇਂਜ ਕਰ ਸਕਦੇ ਹਾਂ ਤੁਸੀਂ ਮੇਰਾ ਨੰਬਰ ਲੈ ਲਓ 94-171-3622 ਮੈਨੂੰ ਕਾਲ ਕਰੋ ਜਾਂ ਮੇਰੇ ਇਹੀ ਮੇਰਾ ਵਟਸਐਪ ਨੰਬਰ ਹੈ ਤੁਸੀਂ ਮੈਨੂੰ ਦੱਸੋ ਮੈਂ ਤੁਹਾਨੂੰ ਭੇਜਾਂਗਾ ਹਾਂਜੀ ਮੈਂ ਤੁਹਾਨੂੰ ਭੇਜਾਂਗਾ ਇਹ ਹਾਂਜੀ ਤੁਸੀਂ ਸਲੋਲੀ ਲਿਖਾਓ ਮੈਂ ਨੰਬਰ ਲਿਖਾ ਦੋ ਹਾਂਜੀ 94-171 ਹਾਂਜੀ 3622 94-171-3622 ਹਾਂਜੀ ਹਾਂਜੀ ਥੈਂਕ ਯੂ ਜੀ ਬਹੁਤ ਵਧੀਆ ਲੱਗਾ ਬੁੱਕ ਪੜ੍ਹਾਂਗੇ ਜੀ ਬੜਾ ਅੱਛਾ ਲੱਗਾ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ ਜੀ ਗੁਰਨਾਮ ਸਿੰਘ ਜੀ ਤੁਹਾਡਾ ਤੁਸੀਂ ਰੇਡੀਓ ਚੰਨ ਪਰਦੇਸ ਦੀ ਦਾ ਸਾਂਝ ਪਾਈ ਜੀ ਹਾਂ ਗੁਰਨਾਮ ਸਿੰਘ ਜੀ ਇਹਦੇ ਵਿੱਚੋਂ ਮੈਂ ਤੁਹਾਨੂੰ ਕੁਝ ਸੁਣਾਵਾਂਗਾ ਹਾਂਜੀ ਹਾਂ ਤੁਸੀਂ ਬੇਸ਼ੱਕ ਆਫਲਾਈਨ ਹੋ ਜਾਓ ਮੈਂ ਤੁਹਾਨੂੰ ਇਹਦੇ ਵਿੱਚੋਂ ਕੁਝ ਮੈਂ ਸੁਣਾਵਾਂਗਾ ਕਿ ਮੈਂ ਤੁਹਾਨੂੰ ਗਾ ਕੇ ਸੁਣਾਵਾਂਗਾ ਮੈਂ ਤੇ ਮੇਰੀ ਮਾਂ ਗਾਉਂਦੇ ਗੁਰਨਾਮ ਸਿੰਘ ਜੀ ਬਹੁਤ ਬਹੁਤ ਧੰਨਵਾਦ ਜੀ ਇਹ ਨਾ ਟਾਈਮ ਥੋੜਾ ਜਿਹਾ ਤੁਸੀਂ ਸਾਰੇ ਸਰੋਤੇ ਹੈਂਡਲ ਕਰੋ ਆਈ ਵਿਲ ਮੇਕ ਏ ਕਾਲ ਲੇਟਰ ਔਨ ਥੈਂਕ ਯੂ ਬਹੁਤ ਬਹੁਤ ਧੰਨਵਾਦ ਓਕੇ ਬਿਲਕੁਲ ਜੀ ਕਹਿੰਦੇ ਨੇ ਜਿਹੜੇ ਸਰੋਤੇ ਵੀ ਬਹੁਤ ਸੂਝ ਬੂਝ ਨਾਲ ਸਾਥ ਨਿਭਾਉਂਦੇ ਨੇ ਕਿਉਂਕਿ ਕਿਤੇ ਨਾ ਕਿਤੇ ਹਰ ਇੱਕ ਸਰੋਤਿਆਂ ਨੇ ਆਪਣਾ ਆਪਣਾ ਸਵਾਲ ਰੱਖਣਾ ਹੁੰਦਾ ਪਰ ਸੋਲ ਸਾਹਿਬ ਵਾਕਿਆ ਜੀ ਤੁਸੀਂ ਜਿਹੜੀ ਰਚਨਾ ਕੁਛ ਨਾ ਕੁਛ ਇਸ ਬੁੱਕ ਦੇ ਵਿੱਚੋਂ ਸੁਣਾਓ ਜ਼ਰੂਰ ਮੈਂ ਇਹਦੇ ਵਿੱਚੋਂ ਇੱਕ ਗੀਤ ਸੁਣਾ ਰਿਹਾ ਜੀ ਜਿਹੜਾ ਮੇਰੇ ਇਹਦੇ ਵਿੱਚ ਪੁਰਾਤਨ ਗੀਤ ਹੈ ਉਹ ਮੈਂ ਸੁਣਾ ਰਿਹਾ ਗਾ ਕੇ ਸੁਣਾਵਾਂਗਾ ਬਿਲਕੁਲ ਜੀ ਸੋਹਣੇ ਜੇ ਘੋੜੇ ਲਾਲਿਆ ਕੋੜਾ ਹੌਲ ਰੇ ਤੋਰੇ ਨਾਰਾਹਾਂ ਦੇ ਲੰਮੜੇ ਪੰਦੇ ਪਾਈਆਂ ਮਿਲੇ ਹਾਂ ਤੋਂ ਚੜ ਜਾਂਦੇ ਚੰਦ ਓਏ ਪੈਣਾ ਮਿਲੀਆਂ ਤੋਂ ਪੈ ਜਾਂਦੀ ਠੰਡ ਓਏ ਸਈਆਂ ਮਿਲੀਆਂ ਤੋਂ ਲੱਭ ਜਾਂਦੇ ਰੰਗ ਓਏ ਕਿਤੇ ਮਿਲਨੀ ਤੂੰ ਮਾਏ ਮੇਰੀਏ ਕਿਤੇ ਟਕਰੇ ਤੇ ਦੁੱਖ ਸੁੱਖ ਹੋਰੀਏ ਬਾਬਲ ਦਿੱਤੀ ਦੂਰੇ ਤਾਂ ਮੇਰੀ ਇਸ ਤਰ੍ਹਾਂ ਦੀ ਵੰਨਗੀ ਇਸ ਕਿਤਾਬ ਦੇ ਵਿੱਚ ਤੁਹਾਨੂੰ ਦੇਖਣ ਨੂੰ ਪੜ੍ਹਨ ਨੂੰ ਮਿਲੇਗੀ ਤਾਂ ਇਹ ਕਿਤਾਬ ਜਿੱਥੇ ਵੀ ਤੁਹਾਨੂੰ ਮਿਲੇ ਇਹ ਸਾਰੇ ਪੰਜਾਬ ਦੇ ਵਿੱਚ ਮਿਲ ਰਹੀ ਹੈ ਬੁੱਕ ਸਟਾਲ ਤੋਂ ਜਿੱਥੇ ਵੀ ਮਿਲੇ ਉਹਨੂੰ ਲੈ ਕੇ ਜ਼ਰੂਰ ਇੱਕ ਵਾਰੀ ਪੜ੍ਹੋ ਵਾਹ ਜੀ ਸੋਹਲ ਸਾਹਿਬ ਕਹਿੰਦੇ ਨੇ ਜਿਹੜੀ ਤੁਸੀਂ ਇਹ ਵੰਨਗੀ ਗਾਈ ਨਾ ਇਸ ਦੇ ਵਿੱਚ ਕਿਤੇ ਨਾ ਕਿਤੇ ਵਿਆਹ ਵਾਲਾ ਮਾਹੌਲ ਬਣ ਗਿਆ ਤੇ ਉਸ ਸਮੇਂ ਦੇ ਵਿੱਚ ਜਦੋਂ ਦਾਦੀ ਜਾਂ ਮਾਸੀ ਇਕੱਠੀਆਂ ਬਹਿ ਕੇ ਉਹ ਦੋਹੇ ਗਾਉਂਦੀਆਂ ਸੀਗੀਆਂ ਪੁਰਾਣੇ ਸਮੇਂ ਦੇ ਵਿੱਚ ਕਲਚਰ ਦੇ ਵਿੱਚ ਉਹ ਅੱਜ ਮੈਨੂੰ ਲੱਗਦਾ ਰੇਡੀਓ ਚੰਨ ਪਰਦੇਸੀ ਦੇ ਵਿਹੜੇ ਦੇ ਵਿੱਚ ਆਪਾਂ ਉਹ ਦੋਹਿਆਂ ਦੀ ਗੁਣਗਣਾਹਟ ਜ਼ਰੂਰ ਕਰਨੀ ਆ ਤੇ ਗੱਲ ਕਰ ਰਹੀ ਸੀ ਜੀ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਮੇਰਾ ਮਾਖਿਓ ਮਿੱਠਾ ਮਾਲਵਾ ਇਸ ਦੇ ਬੜੇ ਚਰਚੇ
ਤੇ ਤੁਸੀਂ ਇਸ ਬਾਰੇ ਜਾਣਕਾਰੀ ਦੱਸ ਰਹੇ ਸੀ, ਕੁਛ ਹੋਰ ਗੱਲਬਾਤ ਜੀ? ਇਸ ਤੋਂ ਬਾਅਦ ਮੇਰੀ ਜਿਹੜੀ ਲਿਖਣ ਦੀ ਵਿਧਾ ਗਜ਼ਲ ਹੈ, ਮੇਰੀ ਇੱਕ ਕਿਤਾਬ ਆ ਚੁੱਕੀ ਹੈ ਅੰਬਰ ਦਾ ਤਾਰਾ ਤੇ ਮੈਂ ਉਹਦੇ ਵਿੱਚੋਂ ਇੱਕ ਗਜ਼ਲ ਥੋੜੇ ਛੋਟੇ ਛੋਟੇ ਦੋ ਦੋ ਪਹਿਰੇ ਤੁਹਾਡੇ ਨਾਲ ਦੋ ਪਹਿਰੇ ਸਾਂਝੇ ਕਰਨਾ ਚਾਹਵਾਂ। ਬਿਲਕੁਲ ਜੀ। ਮੇਰੀ ਇੱਕ ਗਜ਼ਲ ਹੈ ਸ਼ਿੱਦਤ। ਭਵਰੇ ਤਿੱਥੀ ਤਲੀਆਂ ਦੀ ਉਲਫਤ ਤਾਂ ਦੇਖੀ ਹੁੰਦੀ, ਫੁੱਲਾਂ ਦੀ ਉਹਨਾਂ ਖਾਤਰ ਚਾਹਤ ਤਾਂ ਦੇਖੀ ਹੁੰਦੀ, ਜੁਦਾਂ ਤੋਂ ਤੇਰੀ ਖਾਤਰ ਝਗੜੇ ਹਾਂ ਜ਼ਿੰਦਗੀ, ਤੂੰ ਆਪਣੇ ਆਸ਼ਕਾਂ ਦੀ ਸ਼ਿੱਦਤ ਤਾਂ ਦੇਖੀ ਹੁੰਦੀ, ਪੱਥਰਾਂ ਤੇ ਚਲਦੇ ਚਲਦੇ ਪੱਥਰ ਦੇ ਹੋ ਗਏ ਹਾਂ, ਤੂੰ ਸਾਡੇ ਸਾਹਾਂ ਵਿਚਲੀ ਹਰਕਤ ਤਾਂ ਦੇਖੀ ਹੁੰਦੀ, ਤੂੰ ਸਾਡੇ ਸਾਹਾਂ ਵਿਚਲੀ ਹਰਕਤ ਤਾਂ ਦੇਖੀ ਹੁੰਦੀ। ਤਾਂ ਇਹ ਮੇਰੀ ਇੱਕ ਗਜ਼ਲ ਦੇ ਕੋਈ ਸ਼ੇਅਰ ਮੈਂ ਤੁਹਾਨੂੰ ਸੁਣਾਏ ਨੇ। ਤਾਂ ਇੱਕ ਮੈਂ ਤੁਹਾਨੂੰ ਆਪਣੀ ਇੱਕ ਹੋਰ ਵੰਨਗੀ ਜਿਹੜੀ ਉਸ ਕਿਤਾਬ ਦੇ ਵਿੱਚੋਂ ਹੀ ਮੈਂ ਥੋੜੀ ਜਿਹੀ ਤੁਹਾਨੂੰ ਸੁਣਾ ਰਿਹਾ। ਹਾਂਜੀ। ਉਹ ਇੱਕ ਵਿਰਾਸਤੀ ਗੀਤ ਕਵਿਤਾ ਹੈ। ਉਹ ਬੁੱਢੀਆਂ ਨੇ ਉੱਡੀਆਂ ਪਟੋਲੇ ਵੀ ਰੁੜ ਗਏ, ਉਹ ਕੋਸਾ ਜਿਹਾ ਪਾਣੀ ਤੇ ਮੂੰਹ ਦਾ ਧੁਆਣਾ, ਉਹ ਕੁੱਕੜ ਦੀ ਬਾਂਗ ਨੇ ਸਭ ਨੂੰ ਉਠਾਣਾ, ਉਹ ਚਾਹ ਵਾਲੀ ਬਾਟੀ ਤੇ ਰਾਤ ਵਾਲੀ ਰੋਟੀ, ਉਹ ਮੋਢੇ ਦੀ ਤੇ ਦਾਤੀ ਤੇ ਹੱਥ ਵਿਚ ਸੋਟੀ, ਉਹ ਹਾਲੀ ਉਹ ਪਾਲੀ ਉਹ ਵੱਗਾਂ ਦਾ ਛਿੜਨਾ, ਉਹ ਪਾਣੀ ਦੇ ਤੌੜੇ ਉਹ ਖੂਹਾਂ ਦਾ ਗਿੜਨਾ, ਉਹ ਟੋਕਣੀ ਬਲਟੋਹੀ ਉਹ ਦੋਣੇ ਵੀ ਭੁੱਲ ਗਏ, ਉਹ ਗੁੱਡੀਆਂ ਨੇ ਉੱਡੀਆਂ ਪਟੋਲੇ ਵੀ ਰੁਲ ਗਏ, ਉਹ ਗੁੱਡੀਆਂ ਨੇ ਉੱਡੀਆਂ ਪਟੋਲੇ ਵੀ ਰੁਲ ਗਏ, ਉਹ ਰਿੜਕਣੇ ਚਟੂਰੇ ਉਹ ਚਾਟੀ ਮਧਾਣੀ, ਡੱਗੀਆਂ ਖੂਹਾਂ ਢਾਬਾਂ ਤੇ ਆਡਾਂ ਦਾ ਪਾਣੀ, ਉਹ ਦੁੱਧ ਦਾ ਵਧਾਉਣਾ ਤੇ ਹਾਰਾ ਮੰਗਾਉਣਾ, ਵੀਹ ਵੀਹ ਘੜੇ ਪਾਣੀ ਸਿਰਾਂ ਉੱਤੇ ਢੋਣਾ, ਉਹ ਲੱਸੀ ਦਾ ਰਹਿਤਾ ਉਹ ਖੱਦਰ ਦਾ ਪਾਉਣਾ, ਉਹ ਆਟੇ ਦੀਆਂ ਚਿੜੀਆਂ ਤੇ ਕੁੱਕੜਾਂ ਲਈ ਰੋਣਾ, ਹੁਣ ਤਪਣਾ ਤੰਦੂਰਾਂ ਕੇ ਚੁੱਲ੍ਹੇ ਵੀ ਭੁੱਲ ਗਏ, ਉਹ ਗੁੱਡੀਆਂ ਨੇ ਉੱਡੀਆਂ ਪਟੋਲੇ ਵੀ ਰੁਲ ਗਏ, ਉਹ ਗੁੱਡੀਆਂ ਨੇ ਉੱਡੀਆਂ ਪਟੋਲੇ ਵੀ ਰੁਲ ਗਏ, ਉਹ ਹਾਲੀ ਦਾ ਭੱਤਾ ਬਨ ਸਿਰ ਤੇ ਟਿਕਾਣਾ, ਫਿਰ ਸਜ ਧਜ ਕੇ ਬਹੂਆਂ ਨੇ ਖੇਤਾਂ ਨੂੰ ਜਾਣਾ, ਨਿਆਣਾ ਇੱਕ ਉਂਗਲ ਇੱਕ ਗੋਦੀ ਚੜਾਉਣਾ, ਪਿੱਛੇ ਪਿੱਛੇ ਤੀਜੇ ਰੋਂਦੇ ਤੁਰੇ ਆਉਣਾ, ਉਹ ਨੀਰੇ ਦੀਆਂ ਪੰਡਾਂ ਉਹ ਛਟੀਆਂ ਦੀਆਂ ਭਰੀਆਂ, ਉਹ ਛੋਲੀਆਂ ਉਹ ਗੰਨੇ ਉਹ ਮਿੱਠੀਆਂ ਸੀ ਚਰੀਆਂ, ਉਹ ਝੋਲੀ ਚੋ ਬੇਰ ਤੇ ਦਾਣੇ ਵੀ ਡੁੱਲ ਗਏ, ਉਹ ਗੁੱਡੀਆਂ ਨੇ ਉੱਡੀਆਂ ਪਟੋਲੇ ਵੀ ਰੁਲ ਗਏ, ਉਹ ਗੁੱਡੀਆਂ ਨੇ ਉੱਡੀਆਂ ਪਟੋਲੇ ਵੀ ਰੁਲ ਗਏ। ਇਹ ਤਾਂ ਗੁਰਜੀਤ ਸੀ ਮੇਰੀ ਗਜ਼ਲ ਦਾ ਰੰਗ, ਮੇਰੀ ਵਿਰਾਸਤ ਦਾ, ਮੇਰਾ ਮਾਖਿਓ ਮਿੱਠਾ ਮਾਲਵਾ ਦਾ ਰੰਗ ਸੀ। ਇਸ ਤੋਂ ਬਿਨਾ ਮੈਂ ਕਿੱਸਾ ਕਾਵਿ ਲਿਖਦਾ ਹਾਂ। ਕਿੱਸਾ ਕਾਵਿ ਦੇ ਵਿੱਚ ਮੈਂ ਹੁਣ ਤੱਕ ਤਿੰਨ ਕਿੱਸੇ ਲਿਖ ਚੁੱਕਾ ਹਾਂ। ਇਹਦੇ ਵਿੱਚ ਸਹਿਮਾ ਜਿਹੜਾ ਕਿੱਸਾ ਮੇਰਾ ਛਪ ਚੁੱਕਾ ਹੈ, ਦੂਸਰਾ ਮੈਂ ਹੀਰ ਲਿਖੀ ਹੈ, ਤੀਸਰਾ ਮੈਂ ਸੋਹਣੀ ਲਿਖੀ ਹੈ, ਚੌਥਾ ਮੈਂ ਆਪਣੇ ਪ੍ਰੋਫੈਸਰ ਗੁਰੂ ਜੀ ਪ੍ਰੋਫੈਸਰ ਕਰਮ ਸਿੰਘ ਦੀ ਸੋਹਣੀ ਹੈ ਜਿਹੜੀ ਉਹਨੂੰ ਵੀ ਛਾਪੀ ਹੈ ਦੁਬਾਰੇ। ਤਾਂ ਮੈਂ ਆਪਣੇ ਕਿੱਸੇ ਦੇ ਨਾਲ ਬਾਰੇ ਵੀ ਥੋੜੀ ਬਹੁਤੀ ਗੱਲ ਹੈ ਜਿਹੜੀ ਉਹ ਸਰੋਤਿਆਂ ਨਾਲ ਕਰਨੀ ਚਾਹਵਾਂਗਾ। ਬਿਲਕੁਲ ਜੀ। ਤੇ ਇੱਕ ਇੱਥੇ ਮੈਸੇਜ ਵੀ ਆਇਆ ਜੀ ਮੈਨੂੰ, ਕੁਲਜੀਤ ਸਿੰਘ ਕੈਨੇਡਾ ਤੋਂ ਲਿਖਦੇ ਨੇ ਜੀ, ਕਹਿੰਦੇ ਜੀ ਹਰਦਰਸ਼ਨ ਸੋਹਲ ਸਾਹਿਬ ਜਿੱਥੇ ਬਹੁਤ ਵਧੀਆ ਇੱਕ ਕਵੀ ਨੇ, ਪੋਇਟਰ ਨੇ, ਉੱਥੇ ਨਾਲ ਨਾਲ ਇੱਕ ਬਹੁਤ ਵਧੀਆ ਪੇਂਟਰ ਵੀ ਨੇ, ਕਿਉਂਕਿ ਮੈਂ ਇਹਨਾਂ ਨੇ ਲਿਖਿਆ ਜੀ ਵੀ ਬਠਿੰਡਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਬਹੁਤ ਵੱਡੀ ਵਿਸ਼ਾਲ ਪੇਂਟਿੰਗ ਜਿਹੜੀ ਆ ਉਹ ਇਹਨਾਂ ਦੀ ਉੱਥੇ ਲੱਗੀ ਆ, ਕਿਉਂਕਿ ਮੈਂ ਉਸ ਡਿਪਾਰਟਮੈਂਟ ਦੇ ਵਿੱਚ ਕਿਤੇ ਕੰਮ ਕਰਦਾ ਹੁੰਦਾ ਸੀ। ਵਾਹ ਜੀ ਵਾਹ। ਗੁਰਜੀਤ ਜੀ ਸਤਿ ਸ੍ਰੀ ਅਕਾਲ, ਮੈਨੂੰ ਤੁਹਾਡਾ ਸਵਾਲ ਬੜਾ, ਕੁਲਜੀਤ ਜੀ ਸਤਿ ਸ੍ਰੀ ਅਕਾਲ, ਮੈਨੂੰ ਤੁਹਾਡਾ ਇਹ ਸਵਾਲ ਬੜਾ ਵਧੀਆ ਲੱਗਿਆ। ਹੋ ਸਕਦਾ ਗਾਹੇ ਬਗਾਹੇ ਆਪਾਂ ਮਿਲੇ ਵੀ ਹੋਈਏ, ਤਾਂ ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਕਿ 2004 ਦੇ ਵਿੱਚ ਇੱਥੇ ਬਹੁਤ ਵੱਡਾ ਵਿਰਾਸਤ ਮੇਲਾ ਲੱਗਿਆ। ਉਸ ਪੇਂਟਿੰਗ ਬਾਰੇ ਮੈਂ ਤੁਹਾਨੂੰ ਦੱਸਾਂ, ਔਰ ਉਹ ਪੇਂਟਿੰਗ ਦੀ ਵਿਰਾਸਤ ਮਾਲਵੇ ਦੀ ਵਿਰਾਸਤ ਬਾਰੇ ਹੈ, ਪੰਜਾਬ ਦੀ ਵਿਰਾਸਤ ਬਾਰੇ ਹੈ। ਉੱਥੇ ਹਰਭਜਨ ਮਾਨ ਗਾ ਰਿਹਾ ਸੀਗਾ, ਉੱਥੇ ਹੋਰ ਬਹੁਤ ਸਾਰੇ, ਬਲਕਾਰ ਸਿੱਧੂ ਗਾ ਰਿਹਾ ਸੀਗਾ, ਉੱਥੇ ਮਨਪ੍ਰੀਤ ਅਖਤਰ ਗਾ ਰਹੀ ਸੀ, ਉੱਥੇ ਹੋਰ ਬਹੁਤ ਸਾਰੇ ਪੰਜਾਬੀ ਦੇ ਗਾਇਕ ਗਾ ਰਹੇ ਸੀ, ਤੇ ਇੱਕ ਪਾਸੇ ਉਹ ਸਟੇਜ ਲੱਗੀ ਹੋਈ ਸੀ ਤੇ ਇੱਕ ਪਾਸੇ ਇੱਕ ਹੋਰ ਵੱਡੀ ਸਟੇਜ ਲੱਗੀ ਸੀ, ਜਿਸ ਤੇ ਮੈਂ ਤੇ ਚਿੱਤਰਕਾਰ ਗੁਰਪ੍ਰੀਤ ਸਿੰਘ ਬਠਿੰਡਾ ਅਸੀਂ ਦੋਨਾਂ ਨੇ ਉਹ ਪੇਂਟਿੰਗ ਕਰਨੀ ਸੀ। ਉਹ 30 ਫੁੱਟ by 8 ਫੁੱਟ ਦੀ ਪੇਂਟਿੰਗ ਸੀ, 4 ਘੰਟੇ ਗਾਇਨ ਦਾ ਪ੍ਰੋਗਰਾਮ ਚੱਲਿਆ ਤੇ 4 ਘੰਟੇ ਦੇ ਵਿੱਚ ਅਸੀਂ ਉਹ ਪੇਂਟਿੰਗ ਆ ਜਿਹੜੀ ਫਿਨਿਸ਼ ਕਰਤੀ ਸੀ।
और 50,000 लोगों का इकट्ठ देख रहा सी तां मैनू बड़ा माण हुंदा उस गल ते कि प्रसिद्ध नावलकार जसवंत कंवल जी सोफे तो उठ के आए ते उन्होंने सानू मैनू ते गुरप्रीत नू जफी विच लै लिया ते कहिंदे वाह भी चोबरो तुसी मुंडे नहीं तुसी तां जादूगर हो जादूगर। जदों असीं गाना सुन के इधर नू देखदे सी तां तुसी होर संसार बना रखिया हुंदा तां मैनू बहुत वधिया लग्या कुलजीत जी अज तुसी मैनू इक पुरानी याद करवाई है। और उस तों बाद असीं दरबार साहिब दे विच वी चित्रकारी ला के आए आ ਤਾਂ ਗੱਲ ਅੱਜ ਮੇਰੀ ਸਾਹਿਤਕਾਰੀ ਦੀ ਹੋ ਰਹੀ ਹੈ। ਬਿਲਕੁਲ ਬਿਲਕੁਲ ਸਾਹਿਬ, ਮੈਂ ਸਾਹਿਤਕਾਰੀ ਬਾਰੇ ਕੁਲਜੀਤ ਜੀ ਦਾ ਵੀ ਬੜਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਚੇਤੇ ਕਰਵਾਇਆ, ਕਿਉਂਕਿ ਇਹ ਜਿਹੜਾ ਵਿਸ਼ਾ ਅੱਜ ਸਾਹਿਤ ਦਾ ਹੈ, ਕਿਉਂਕਿ ਹਰਦਰਸ਼ਨ ਸੋਹਲ ਸਾਹਿਬ ਇੱਕ ਕਵੀ ਪੋਇਟਰੀ ਜਾਂ ਫਿਰ ਇੱਕ ਚਿੱਤਰਕਾਰ ਦੇ ਨਾਲ ਨਾਲ ਇੱਕ ਟੀਚਰ, ਇੱਕ ਅਧਿਆਪਕ ਜਾਂ ਹੋਰ ਕਈ ਵਨਗੀਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਸਮਾਈਆਂ ਹੋਈਆਂ ਨੇ। ਤਾਂ ਹੀ ਆਪਾਂ ਉਹਨਾਂ ਨੂੰ ਸ਼ੁਰੂ ਦੇ ਵਿੱਚ ਕਹਿੰਦੇ ਨੇ ਕਲਾ ਸੰਪੂਰਨ ਦੇ ਨਾਲ ਸਨਮਾਨਿਤ ਕੀਤਾ, ਕਿਉਂਕਿ ਉਸ ਇਨਸਾਨ ਨੂੰ ਹੀ ਕੀਤਾ ਜਾਂਦਾ ਜਿਸ ਨੂੰ ਹਰ ਇੱਕ ਕਲਾ ਦੇ ਵਿੱਚ ਪੂਰਨ ਕੀਤਾ ਜਾਵੇ। ਆਪਾਂ ਚਿੱਤਰਕਾਰੀ ਦੀ ਗੱਲ ਫੇਰ ਕਿਤੇ ਕਰਾਂਗੇ ਜੀ, ਤੇ ਗੱਲ ਹੈ ਸਾਹਿਤ ਦੀ। ਕਹਿੰਦੇ ਨੇ ਹਰ ਇੱਕ ਮਾਂ ਨੂੰ ਆਪਣੇ ਬੱਚੇ ਬਹੁਤ ਪਿਆਰੇ ਹੁੰਦੇ ਨੇ, ਉਸੇ ਤਰ੍ਹਾਂ ਹੀ ਇੱਕ ਸਾਹਿਤਕਾਰ ਨੂੰ ਜਾਂ ਇੱਕ ਪੋਇਟਰ ਨੂੰ ਆਪਣੀਆਂ ਰਚਨਾਵਾਂ ਬਹੁਤ ਪਿਆਰੀਆਂ ਹੁੰਦੀਆਂ। ਪਰ ਤੁਹਾਨੂੰ ਫੇਰ ਵੀ ਜੇ ਪੁੱਛਿਆ ਜਾਵੇ ਸਭ ਤੋਂ ਵਧੀਆ ਰਚਨਾ ਕਿਹੜੀ ਲੱਗਦੀ ਹੈ ਜੀ? ਸਭ ਤੋਂ ਵਧੀਆ ਰਚਨਾ ਹਜੇ ਹੋਰ ਹੋਂਦ ਵਿੱਚ ਆਏਗੀ। ਇੱਕ ਇਨਸਾਨੀ ਫਿਤਰਤ ਹੈ ਕਿ ਮੈਂ ਇਸ ਤੋਂ ਵੀ ਵਧੀਆ ਲਿਖ ਸਕਾਂ, ਮੈਂ ਇਸ ਤੋਂ ਵੀ ਵਧੀਆ ਰਚਨਾ ਕਰ ਸਕਾਂ, ਮੈਂ ਹੋਰ ਵਧੀਆ ਲਿਖਾਂ। ਜਿਹੜੇ ਜੇ ਕਿਤੇ ਕਿਸੇ ਦੀ ਸੰਤੁਸ਼ਟੀ ਹੋ ਜਾਂਦੀ ਹੈ ਤਾਂ ਵਿਕਾਸ ਰੁਕ ਜਾਂਦਾ ਹੈ, ਤਾਂ ਵਿਕਾਸ ਰੁਕਣਾ ਨਹੀਂ ਚਾਹੀਦਾ। ਇਹਦੇ ਵਾਸਤੇ ਮੈਂ ਬਹੁਤ ਸਾਰਾ ਕੁਛ ਲਿਖ ਰਿਹਾ, ਮੇਰੇ ਦਿਮਾਗ ਦੇ ਵਿੱਚ ਬਹੁਤ ਸਾਰਾ ਕੁਛ ਲਿਖਣ ਵਾਲਾ ਪਿਆ। ਪਰਮਾਤਮਾ ਤੰਦਰੁਸਤੀ ਬਖਸ਼ੇ, ਪਰਮਾਤਮਾ ਮੈਨੂੰ ਇੱਕ ਤੌਫੀਕ ਬਖਸ਼ੇ ਕਿ ਮੈਂ ਹੋਰ ਵਧੀਆ ਲਿਖ ਸਕਾਂ। ਤਾਂ ਮੈਂ ਆਪਣੇ ਕਿੱਸਾ ਕਾਵਿ ਦੀ ਥੋੜੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂ। ਜ਼ਰੂਰ ਜੀ। ਸਭ ਤੋਂ ਪਹਿਲਾਂ ਮੈਂ ਆਪਣੇ ਕਿੱਸਾ, ਜਿਹੜਾ ਮੇਰਾ ਸਾਹਿਬਾਂ ਕਿੱਸਾ ਹੈ ਜਿਹੜਾ ਛਪਿਆ ਹੋਇਆ, ਉਹਦੇ ਵਿੱਚੋਂ ਮੈਂ ਇੱਕ ਜਿਹੜਾ ਬੰਦ ਹੈ ਉਹ ਤੁਹਾਨੂੰ ਪੜ੍ਹ ਕੇ ਸੁਣਾਉਣਾ। ਗੁਰਜੀਤ ਜੀ, ਕੋਈ ਕਾਲ ਤਾਂ ਨਹੀਂ ਆ ਰਹੀ? ਨਹੀਂ ਨਹੀਂ, ਸੁਣਾਓ ਜੀ। ਹਾਂਜੀ ਹਾਂਜੀ ਹਾਂਜੀ। ਤੋ ਕਿੱਸਾ ਮਿਰਜ਼ਾ ਸਾਹਿਬ ਹੈ, ਇਹਦੇ ਵਿੱਚ ਮੈਂ ਸਾਹਿਬਾਂ ਨੂੰ ਬੇਕਸੂਰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਸ਼ਿਵ ਕੁਮਾਰ ਬਟਾਲਵੀ ਨੇ ਲੂਣਾ ਲਿਖੀ ਹੈ, ਤਾਂ ਇਹਦੇ ਵਿੱਚ ਮੈਂ ਜਿੰਨੇ ਵੀ ਵਿਦਵਾਨਾਂ ਨੇ ਪੜ੍ਹਿਆ ਤਾਂ ਇਹਦੀ ਬਹੁਤ ਸ਼ਲਾਘਾ ਵੀ ਕੀਤੀ ਹੈ। ਉਹਦੇ ਵਿੱਚੋਂ ਮੈਂ ਆਪਦੀ ਕਾਵਿ ਵੰਨਗੀ ਦਿਖਾਉਣ ਵਾਸਤੇ ਕੁਛ ਚਤਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹਾਂਜੀ। ਯਾਰੋ ਬਾਗਾਂ ਕਸਲੀਆਂ, ਕਾਠੀ ਲਈ ਟਿਕਾ, ਕੱਢ ਫੁਲਕਾਰੀ ਦੇ ਲਈ, ਘੋੜੀ ਲਈ ਸਜਾ, ਪੌੜਾਂ ਦੇ ਵਿੱਚ ਝਾਂਜਰਾਂ ਦੇਖ ਰਹੀ ਛਣਕਾ, ਬੰਨ ਪਟੋਲੇ ਰੇਸ਼ਮੀ, ਕਲਗੀ ਦਿੱਤੀ ਲਾ, ਸਿਰ ਤੇ ਸਾਫਾ ਸਜਦਾ, ਅੱਖੀ ਸੁਰਮਾ ਪਾ, ਕੈਂਠਾ ਸੋਹੇ ਦੁੱਲੜਾ, ਜੁਗਨੀ ਵਿੱਚ ਜੜਾ, ਕੁੜਤਾ ਜਾਕਟ ਚਾਦਰਾ, ਖੁੱਸੇ ਨਵੇਂ ਕੜਾ, ਮਿਰਜ਼ਾ ਜਾਨੀ ਬਣ ਗਿਆ, ਇਤਰਾਂ ਵਿੱਚ ਨਹਾ, ਤਰਕਸ਼ ਤੀਰ ਕਮਾਨ ਵੀ ਮੋਢੇ ਲਿਆ ਟਕਾ, ਚੜ ਗਿਆ ਘੋੜੀ ਮਾਂ ਦੇ ਪੈਰਾਂ ਨੂੰ ਹੱਥ ਲਾ, ਕੀ ਆਖਾਂ ਤੇਰੀ ਭੈਣ ਨੂੰ ਸੁਨੇਹਾ ਜਰਾ ਸੁਣਾ, ਬੀਬੋ ਮਾਸੀ ਕੋਲ ਮੈਂ ਪਲ ਵਿੱਚ ਪਹੁੰਚਿਆ ਜਾ। ਤਾਂ ਇਹ ਮੈਂ ਕੁਛ ਲਾਈਨਾਂ ਆਪਣੇ ਮਿਰਜ਼ਾ ਸਾਹਿਬਾਂ ਦੇ ਕਿੱਸੇ ਦੇ ਵਿੱਚੋਂ ਸੁਣਾਈਆਂ। ਹੁਣ ਇੱਕ ਬੈਂਤ ਮੈਂ ਆਪਣੀ ਹੀਰ ਦੇ ਵਿੱਚੋਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗਾ, ਜੇ ਤੁਹਾਡੀ ਇਜਾਜ਼ਤ ਹੋਵੇ। ਬਿਲਕੁਲ ਜੀ ਬਿਲਕੁਲ। ਇੱਕ ਮੈਸੇਜ ਵਰਿੰਦਰਪਾਲ ਜੀ ਦਾ ਕੈਨੇਡਾ ਤੋਂ ਵੀ ਆਇਆ ਵੀ ਤੁਸੀਂ ਗੱਲ ਕੀਤੀ ਸੀ ਹੀਰ ਤੇ ਸਾਹਿਬਾਂ ਦੀ, ਤੇ ਹੀਰ ਜ਼ਰੂਰ ਜੀ। ਹਾਂਜੀ ਵਰਿੰਦਰਪਾਲ ਜੀ, ਮੈਂ ਤੁਹਾਡੇ ਗੀਤ ਇੱਕ ਸਾਹਿਬਾਂ ਚੋਂ ਬੈਂਤ, ਹੀਰ ਚੋਂ ਬੈਂਤ ਸੁਣਾਉਣ ਲੱਗਿਆ। ਹਾਂਜੀ। ਹੀਰ ਤੁਰ ਚੱਲੀ ਚਾਰੇ ਝਾੜ ਪੱਲੂ, ਸੁਣਦੀ ਰਹੀ ਕੁਰਲਾਉਂਦੀ ਦੀ ਕੂਕ ਬੇਲੀ, ਅੰਬਰ ਚੁੱਪ ਤੇ ਧਰਤ ਉਦਾਸ ਹੋਈ, ਦੇਖ ਫਿਜਾ ਦੀ ਨਿਕਲੀ ਹੂਕ ਬੇਲੀ, ਪਾਣੀ ਸੁੱਕਿਆ ਰੋ ਰੋ ਅੱਖੀਆਂ ਦਾ, ਫਿੱਕਾ ਪੈ ਗਿਆ ਜੱਟੀ ਦਾ ਰੂਪ ਬੇਲੀ, ਮੁਖੋ ਰਾਂਝਣਾ ਰਾਂਝਣਾ ਕੂਕਦੀ ਏ, ਐਸੀ ਇਸ਼ਕ ਨੇ ਕਰੀ ਐ ਕੂਕ ਬੇਲੀ, ਪੰਛੀ ਰੋਂਦੇ ਬੁੱਕਲ ਵਿੱਚ ਸਿਰ ਦੇ ਕੇ, ਕਲੀਆਂ ਬੁਸਕੀਆਂ ਤੇ ਫੁੱਲ ਨੇ ਮੂਕ ਬੇਲੀ, ਪਾਣੀ ਸਣੇ ਚਨਾਣੇ ਵੈਣ ਪਾਏ, ਦੂਰ ਤੀਕ ਸੁਨੀਮ ਦੀ ਛੂਕ ਬੇਲੀ, ਬੇਲਾ ਕੂਕਿਆ ਰਾਹਾਂ ਕੁਰਲਾਟ ਪਾਈ, ਰਹੇ ਵਿਲਕ ਦੇ ਝਾੜ ਤੇ ਬੂਟ ਬੇਲੀ, ਕਮਰੇ ਤਿਤਲੀਆਂ ਰਾਹਾਂ ਤੇ ਆਣ ਬੈਠੇ, ਦੂਰੋਂ ਸੁਣੀ ਜਾਂ ਡੋਲੀ ਵਿੱਚ ਕੂਕ ਬੇਲੀ,
इंद चंद ते हंजू तरेल बन गए, माला बज के गई जा टूट बेली, उत्तर दखना दिशा गमगीन होइया, ते उदास हो गई हर कूट बेली, रही वंजली तोर रोई वंजली तोर के सजना नू, कली सोल प्यार दी हूक बेली, कली रह गई प्यार दी हूक बेली। ता मेरी जेड़ी किस्सा का प्रति मेरी शिद्दत है, जेड़ी मेरी कविता है, मैं बड़ा बैराग दे विच होके लिखी है ये, और मैं ये बड़े बड़ा समा लाया है। जदों मैं हीर लिखी गुरजीत जी, ता ये मैं 1900 2000 ते 2001 च लिखी थी। अच्छा जी। ता मैनू मेरी ये कोशिश सी के ये जेड़ा मेरा किस्सा काव है ये सदी दा पहला किस्सा काव हो, पर ये हजे तक मैं छपवा नहीं सकया, कुछ आर्थिक कारण भी होंगे, कुछ घरेलू कारण भी होंगे है। ता एक दो लाइना मैं तुहानू अपनी सोहनी दे विचों सुनावांगा क्योंकि टाइम बहुत घट है। हां जी हां जी हां जी। लगा सोहनी मेरी सोहनी दे विचों सोहनी महिवाल दा एक किस्सा मैं लिखिया, ये मैं अपने तरीके नाल नवे तरीके नाल किस्से लिखे है। अच्छा जी। ओदे विचों कुछ लाइना, लगा इश्क कहानियां कहन यारो, तारा बलख लुखारे नाल जुड़दियां ने, जिथे सजने जिथे सखने सबज चुबारियां ते, अज तीक वी घुगियां उड़दियां ने, उस नगर दे लोकी ए आखदे ने, उंजा जदों भी उधरों मुड़दियां ने, नीना चंद्रे देश पंजाब जायो, उथे इश्क कहानियां जुड़दियां ने, एक अथरा वगे चना उथे, जिदे पानी च सोहनियां रुड़दियां ने, लोकी कहण चेला मैनू करम सिंह, गल्लां मिठियां भेलियां गुड़दियां ने, गल्लां मिठियां भेलियां गुड़दियां ने। एह मेरी इस किस्सा काव दे विचों पेश रह गए सुखराज नत्त ते उन्हां दे नाल ओ साहब दे सारे जेड़े कविशरी दे ओह लाउंदे है, ओहदे विच मेरियां कुछ कवितावां जरूर सुनाउंदे हुंदे है इत्थों। ता इक जेड़ा किस्सा, हां जी हां जी, सोहल साहब इक मैसेज भी आया जी कुलविंदर सिंह जी दा कैलिफोर्निया तो, ओ लिखदे ने जी तो साहब तुसी इन्नियां सोहणियां रचना लिखियां होईयां ने, इन्हां नूं कदे रिकॉर्ड नहीं करवाया जी? कुलविंदर जी मेरी एक प्रॉब्लम है कि साडे जिहड़े अज दे गायक है जां जिहड़े अज दे होर सोशल है जां जिहड़े छापक है पाठक है, हां जी, ओह जिहड़े मैं बहुत मैनूं मेरा नाम है इत्थे पंजाब दे विच, पर मैथों भी किसे गायक ने अज तक मैथों कुछ मंगे ही नहीं गाउण लई, ते जाके मैं नहीं दिता, इस करके चीजां रिकॉर्ड नहीं हो पाईआं। मैं गीत लिखे है, बच्चों दीआं कहानियां लिखियां, बच्चों वास्ते बातां लिखियां, बुझारतां लिखियां, बाल गीत लिखे है, बोलियां लिखियां। तां इक अजकल मैं एक जिहड़ी नवीं रचना कर रहा, ओह रचना है मैं धार्मिक वल, दस गुरु महिमा सागर ग्रंथ है एक। अच्छा जी। जिवें सूरज प्रकाश ग्रंथ है उस तरह ते मैं दस गुरु महिमा सागर एक पुस्तक लिख रहा जेड़ी 5000 पेज दी है, पहले गुरु तो लै साहब तो लैके दसवें गुरु साहिबान तक उन्होंने जीवन सिख्यावां नाल संबंधित मैं एक नवी खोज के आधार ते एक विद्वाना दे नवे पड़चोल के आधार ते लिख रहा। ता मेरी तमन्ना है कि कोई जेड़ा सज्जन है मेरी बांह फड़े, मेरिया रचनावां बहुत सारिया लिखिया फड़िया पईया, मेरिया जे रचनावां छप जान ता हो सकदा है कि मेरा जीवन सफल हो जाए, पर तुसी देखो कि सन 2000 दे तों लैके मेरिया कुछ किताबां लिखिया पईया पर छपन च नहीं आ रही। ता गुरजीत जी मैं एक संपादन की अपने गुरु जी प्रोफेसर करम सिंह दी, हाँ जी, एक किताब ओ खत्म हो चुकी थी ते उन्हें दोबारा मैं दुरुस्त करके छापी है। अच्छा। उन्हां बारे भी मैं एक शेर प्रोफेसर करम सिंह जी बारे कहांगा, मिठी शहद जबान ते पिंड भूंदड़ भूंदड़, किस्सा सोहणी दा खूब बनाउण वाला, पुत मालवे दा कीती पहलवानी, प्रोफेसर करम सिंह नाम सजाउण वाला, तेनू सजदा ए करमां वालिया ओए,
वाली मां दी कुख दी लगे आई वाह वाह करम सिंह जी दे वाह दे लार शाह दे घंटा विच दरगाह दे वजे आई पीर पंजवां पूजा पालगढ़ दा सोने मालवे दा सिर कजे आई बल्ले बल्ले पलवाना चौहाना बल्ले तेरे तेरा अरशी दरबार जा सजे आई तेरा अरशी दरबार जा सजे आई। ता इस तरह मेरी जेड़ी साहित्यकारी दा सफर है जेड़ा ओ निरंतर चल रहा है ते चलदा रहेगा। बिलकुल जी कहंदे ने कुलजीत सिंह जी दा एक मैसेज आया ते उन्होंने एक फरमाइश कीती है जी कहंदे भी सोल साहब ने शुरू दे विच एक दोहा जेड़ा सुनाया सीगा जेड़ा तुसी ब्याह वाली गल करदे सी कुछ ओही जी कोई गलबात होर जरूर सुनाओ ता जो उस पंजाबी कल्चर नु असि इत्थे बैठ के भी मान सकीए। हां कुलजीत जी मैं तुहाडे नाल एक दोहा सांझा करदा अंबा ते तूता ठंडी छां छावे कोई परदेसी जोगी आलते नी चल मेरी पाबो पानी नू चाल चाल नी पानी दे पज जोगी देखिए नी पानी दे पज जोगी देखिए नी ओ सैटी कहंदी है चल नी पाबो करनू चल चल नी सौरा उदिके नोहिया करे नी सौरा उदिके नोहिया नी आखरी बंदा जी हाँ जी सौरे नू नोहा बीबी होर होर नी मैं मन रखा भले जोगी दानी मैं मन रखा भले जोगी दानी इस तरह मेरा जीवन है जेड़ा एह दोया गीतां पुरानियां यादां पिपलां ताबां छपड़ां बा कमाल है जी क्या बात है जेड़ी चीज सी ना किते ना किते उस रंग रूप दे विच ऑटोमेटिकली श्रोतियां नू भी लैगी होगी मैं भी खुद चला गया सीगा एक दो सेकंड तक मैं भुल ही गया सीगा ते सो साहब जी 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 गल है जी फिर अजकल किस विषय दे उते लिख रहे हो अजकल मैं जिवें तुहानू पहला भी दस्या सीगा कि मैं दस गुरु महिमा सागर ग्रंथ दे उत्ते लिख रहा तां ओहदे विचों भी जे तुसी कुछ सुनना चाहो तां मैं तुहानू सुना सकदा। जदों गुरु नानक देव मोदीखाना लुटा रहे हुंदे है तां 13-13 करके तोड़ रहे हुंदे है जिवें अजकल सारा ही जेड़ा सिख जेड़े सिख है ओ गुरु नानक साहब दे उस आशे ते पूरे उतर रहे है हर अक्खां ते कोरोना वर्गे इस महामारी दे विच लंगर चलाए जा रहे है ऑक्सीजन दे लंगर चलाए जा रहे है जंगा जुद्धां दे विच जां होर त्रासदियां विच जिहड़े गुरसिख है जां सिख लोक है ओ लोकां दी हैल्प वास्ते मूहरे आ रहे है तां इस नूं भाई जयराम जी दे जिहड़े दोस्त सीगे ओ कहिंदे वी तेरा जिहड़ा साला है नानक है ओह ਉਹ ਇਸ ਤਰ੍ਹਾਂ ਕਰ ਰਿਹਾ ਮੈਂ ਤੁਹਾਨੂੰ ਉਹਦੇ ਚ ਕੁਛ ਸੁਣਾ ਰਿਹਾ ਤੁਸੀਂ ਦੇਖਣਾ ਕਿੰਨਾ ਮਜ਼ਾ ਆਏਗਾ ਮਿੱਤਰ ਸਖਾ ਇੱਕ ਇਸ ਤੋਂ ਪਹਿਲਾਂ ਦੋਹਰਾ ਹੈ ਜੀ ਹਾਂਜੀ ਹਾਂਜੀ ਹੈਲੋ ਆਪ ਲਟਾ ਕੇ ਮੋਦੀ ਖਾਨੇ ਭਾਗ ਜਾਏ ਕਹੀਂ ਦੂਰ ਬੇਪਤ ਹੋ ਜਾਏ ਰਾਮ ਕੀ ਧਰ ਕੇ ਖਾਨ ਹਦੂਰ ਉਹ ਜਿਹੜੇ ਮਿੱਤਰ ਹੈ ਉਸ ਕਹਿ ਰਹੇ ਹੈ ਵੀ ਤੇਰੀ ਬੇਪਤ ਹੋਊਗੀ ਤੇ ਚਲਾ ਜਾਊਗਾ ਇਸ ਤੋਂ ਠੀਕ ਹੈ ਜੀ ਮਿੱਤਰ ਸਖਾ ਜੈ ਰਾਮ ਕੇ ਜੇਤੇ ਮੰਦ ਜੁ ਬੁੱਧੀ ਜੋ ਰਾਖੇ ਤੇਤੇ ਸੋ ਜੈ ਰਾਮ ਕੋ ਰੋਜ ਡਰਾਵੇ ਨਿਕਟ ਬੈਠ ਕਰਕੇ ਸਮਝਾਵੇ ਐਸੇ ਕਾਮ ਚਲੇਗਾ ਕੈਸੇ ਹੋਏ ਨਿਸ਼ਚਿੰਤ ਰਹੇ ਤੂੰ ਕੈਸੇ ਨਾਨਕ ਤੇਰੀ ਪਤ ਉਜਾੜੇ ਮੋਦੀ ਖਾਨਾ ਦੋਏ ਹੱਥ ਲੁਟਾਵੇ ਨਾਨਕ ਜੋ ਧਨ ਰੋਜ ਲੁਟਾਵੇ ਸਮਝ ਲਹੋ ਸੋ ਕਹਾਂ ਤੇ ਆਵੇ ਦੇ ਕਰ ਘਾਟਾ ਜਾਵੇ ਭਾਗੇ
तब तुमको इसकी सुध लागे, इस विद जो लागेगा काटा, तुमको पाटन पड़े वो पाटा, जे नानक तेरा हुए हतोसे, तब ना कार करे वो ऐसे, हम जानो तुहे मित्र हमारा, सके चालना तेरो कसारा, हमरा काम तुम है समझाना, बाकी तुम माना ना माना। ता इस तरह यह मैं जेड़ी किताब है यह बहुत एदे विच एक मैं एदे विच मैं तुहानू एक कविता लिखी है समा सीमित ही रह गया जी, एक दो मिनट रह गए जी। हां जी दो एक मिनट दे विच ही मैं पूरी कर दा है। जरूर जी। सच्चे सौदे दे पाठ मनुखता नूं बाज अमलां तो नहीं पढ़ाए जांदे, पानी वल नवाण दे वहण जीकन वापस परबती नहीं चढ़ाए जांदे, लिखनी सौखी अबारत है तख्तियां ते ऐ पर अरशां ते एदां है लिखी जांदी, नील पैण समाज दे चेहरियां ते घाटे पैण तां चांटे जड़ाए जांदे, 16 साल दे बाल लै बालिया नूं नहीं तुरने ना ही अज कोई तुरे, अज तक कोई तुरिया, झोली चाड़ के बाप दे सुपनियां दी पले बाने इतिहास ना कोई मुड़िया, रुपए वीहां दा अज का तक नहीं थोड़िया, नहीं थोड़ेगा जदों तक रही दुनिया, इको वार वपार दे नफे विचों किसे कौम दा एडा ना भंडार जुड़िया, खानदानी ने जोरियो बन जांदे परख जिन्हां तो आप करवाउण हीरे, भाग लगदे उन्हां खजानियां नूं भाग जिन्हां दे आप जगाउण हीरे, ला के जोर तराशिए शीशियां नूं रहे शीशा ओ हीरा नहीं हो सकदा, हीरे जन्म दे तरत दे गर्भ विचों हस्ती किसती जवाब बनाउण हीरे, हस्ती किसती जवाब बनाउण हीरे। तां इस तरह मेरा ये सफर है जिहड़ा गुरजीत जी ते सरोतियो यह चलदा रहे, मैं तुहाडा साथ तुहाडियां दुआवां दी मंग करदा। बिलकुल जी सोहल साहब, सारे ही स्रोतियां दा प्यार तुहाडे नाल बनिया होया, क्योंकि कहिंदे ने तुसी तां कला संपूर्ण हो, क्योंकि तुहाडी कला अज स्रोतियां दे रूबरू कीती है। आपां करांगे जी अगले हफ्ते जां फिर जदों वी तुसी टाइम दो, अपने तुहाडे कोले वख-वख वणगियां ने साहित्यक दे उत्ते अज गल होई है, फिर किसे दिन चित्रकारी दे उत्ते, फिर तुहाडे स्कूली सफर दे उत्ते, बहुत लंबा सफर है जी, इसे उम्मीद दे नाल तुहाडे तो अलविदा लैने जी, क्योंकि समा सानू अगे इजाजत नहीं दिंदा। तुसी रेडियो चन परदेसी दे स्रोतियां दे नाल सांझ पाई जी, थोड़ा बहुत बहुत धन्नवाद जी। सारे स्रोतियां दा सत श्री अकाल जी, गुरजीत जी तुहानू भी सत श्री अकाल, बहुत बहुत धन्नवाद जी। बिल्कुल जी, इह सीगे हरदर्शन सोहल जी, जिन्हां ने अपनी जिंदगी दे विच इक मुकाम नू टारगेट मन के चलिया, ते पर उस दे नाल नाल अपनी मेहनत दे सदके ते अपनी मां दे आशीर्वाद दे नाल अज हर एक फील्ड दे विच उन्हां ने 100% कामयाबी हासिल कीती, पर अज भी ओह अपने जिहड़े स्रोते ने उन्हां दा प्यार उमीद दे ने, क्योंकि किते ना किते कहिंदे ने जिंदगी दे सफर दे विच कामयाब होण वास्ते अपणियां दा साथ बहुत जरूरी है। ते तुहानू इह प्रोग्राम किदां दा लग्या, तुसी अपने विचारां दी सांझ रेडियो चन परदेसी दे माध्यम राही जरूर दस्यो, ते नाल नाल जेकर तुसी भी अपने किसे कम कर दी एडवरटाइजमेंट रेडियो चन परदेसी दे किसे भी प्रोग्राम दे विच करना चाहुंदे हो ਤਾਂ ਕਾਲ ਕਰ ਸਕਦੇ ਹੋ ਜੀ ਸਰਵਨ ਟਿਵਾਣਾ ਜੀ ਨੂੰ 219-670-4579 ਤੇ ਨਾਲ ਨਾਲ ਸਾਂਝ ਪਾ ਸਕਦੇ ਹੋ ਜੀ ਦਰਸ਼ਨ ਬਸਰਾਓ ਜੀ ਦੇ ਨਾਲ 815-557-4999। ਆਪਣੀ ਜ਼ਿੰਦਗੀ ਦੇ ਹਰ ਇੱਕ ਟਾਰਗੇਟ ਨੂੰ ਸਹੀ ਨਿਸ਼ਾਨਾ ਲਗਾ ਕੇ ਤੁਰਦੇ ਰਹੋ, ਕਿਉਂਕਿ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬੀ ਹਾਸਲ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡਾ ਆਪਣਾ ਦ੍ਰਿੜ ਵਿਸ਼ਵਾਸ ਹੁੰਦਾ। ਜ਼ਿੰਦਗੀ ਜ਼ਿੰਦਾਬਾਦ, ਰੱਬ ਰਾਖਾ, ਫਿਰ ਮਿਲਦੇ ਹਾਂ ਜੀ ਅਗਲੇ ਦਿਨ, ਤੇ ਸੁਣੋ ਤੁਸੀਂ ਇੱਕ ਗੀਤ।